तबला बाज ना बख्शिशा ओ मिया, अमला बाज ना रब रहमान मिलदा, अमला बाज ना मर्तबे हो उचे, हमला बाज ना मोमना शान मिलदा, अमला बाज ना जन्नत मकान बनदा, ते अमला बाज ना जन्नत रा मिलदा। अलग आया सलाल वहाज ने तेरे कोले आंदे कानूला बैठा, इनू हुकम कस्तूरी खरीदने दा, तेरे हिंग जवैन दे ला बैठा, उस शादाई की जवाब देसी, हिंदी रकम रेत मिला बैठा। मौज सामी नजरान, सुनने वाली मेरी वाज गलत तराब ना हो, और बहनों दीगर मजा पास से आने वाले गरीब मुसलमान भाइयों दोस्तों बुजुर्गो, ए इट्टू वाले खूह दे उत्ते इन्नी मोहब्बत नाल दर्श रखिया सी, की नाम भाई दा? भाई रशीद अहमद खुर्शीद अहमद साहब ने बड़ी मोहब्बत नाल दर्श रखिया। मौसम खराब होने की वजह तो प्रोग्राम डिस्टर्ब होया है, मगर मैं इंशाल्लाह ये बात जरूर कहूंगा कि प्रोग्राम छोटा होवे बड़ा होवे लोग बहुते हो थोड़े हो, गल नीयत ते मुकनी इन्हां अपने घर च अपने खूह दी खैर बरकत वास्ते, अजीज रिश्तेदार जो फौत हो गए उन्हां दी जन्नत वास्ते ये प्रोग्राम रखे। मैं दुआ करना है इस घर चीजियां मेरिया मावा भैना बेटियां रहदियां, अल्लाह इन्हां सारियां नूं खाने काबे दी रोजा रसूल दी ज़ियारत नसीब फरमाए, और इन्हां दे जितने अजीज फौत हो गए उन्हां दी कब्रां नूं अल्लाह जन्नत दा बाग बनाए, और जिहड़ी इन्हां दी औलाद जिंदा है नस्ल दर नस्ल अल्लाह दीन दी खादम बनाए। एक बात याद रखना, जो मैं आयत पढ़ी है नुसीला अला मुहम्मदिन व हुवा अल हक, के जो हुजूर ते नाज़िल होया उनू हक कहंदे हन, इस तो अलावा कुछ हक नहीं। अल्लाह ने जबरील अमीन अलैहि सलाम वाले मन मजबूत फरिश्तियां दा उस्ताद बनाया, पर उनू क्या जबरील डायरेक्ट जाके नहीं कहना इट्टू वाले डेरे ते, आजी रशीद अहमद भट्टी साहब साहब ते खां भट्टी साहब उन्हां दे डेरे ते डायरेक्ट नहीं जबरील तू कहना जाके कि अल्लाह ने आख्या है, अल्लाह ने कहा कि डायरेक्ट मेरे महबूब दे नबी आला कन्ना च जाके गल दसनी है, और जेड़ी मेरे नबी दे होंठां तो निकले मैं ओनू दीन मनना है। आज देखो इस डेरे तक हजूर दी मैं जुमे च कह रहा सन कि मशरब च मेरे मुहम्मद दा नाम, मगरब च मेरे मुहम्मद दा नाम, ए गड्डी साड़ी चलन नहीं दई इस रस्ते बड़ी मुश्किल ऐथे पहुंचे, हुण ऐथे किसी करोड़पति नूं कोई बंदा 2 करोड़ दी गड्डी उहदे कोल होवे तो उह आखे ना वी साडे डेरे ते रात नूं तो इस राह च मीं चौणा है, उहने कहणा तूं मेरे कोल हत्थों पैसे ले ला मैं नहीं लैणे, मां भी उहने कहणा है वी तूं हत्थों ले ला ते इस रस्ते ते मैं नहीं आणा। जितनिया मेरिया भैन आई ने दूर दराज उन्होंने घर प्रौने आए ने कि यार अज जलसा है, मियां मोहम्मद बख्श ने बड़ी सोहनी गल लिखी है, साडा हौसला असीं दिन रात सफर च रहने कई दफा ना रात मेरे भाई यासिन मेरे नाल से मेरे रस्ते जाते इतों मुड़ चलिए पिछा गड्डी नहीं आउणी, मैं कहा हुण जाना ही जाना है ते इह तोड़ फोड़ च ए बात याद रखो, मैं मगरब वाले पहुंच जाना सी, मैं कह जाके शुरू करो बिजली ने काम खराब करता, जिस टाइम बंदे ने जिथे कदम लाने वो लाने ला, कहंदे जिस तूबे दी गुड़ती देंदे उसे तूबे पानी, जेड़े आउन मेल मुहम्मद ओही आउन मकानी, जेड़े तुहाडे खुशियां दे साथ ओही गमियां दे साथ,
ਇਹਨਾਂ ਨੇ ਆਪਣੇ ਇਸ ਘਰ ਚ ਮਹਿਫਲੇ ਪਾਕ ਰੱਖ ਕੇ ਭਾਈ ਪ੍ਰਸ਼ੀਦ ਨੇ ਦੁਨੀਆਂ ਨੂੰ ਦੱਸਿਆ ਕਿ ਘਰ ਛੋਟਾ ਹੋਵੇ, ਘਰ ਵੱਡਾ ਹੋਵੇ, ਘਰ ਸ਼ਹਿਰ ਚ ਹੋਵੇ, ਘਰ ਡੇਰੇ ਤੇ ਹੋਵੇ, ਘਰ ਜੰਗਲ ਚ ਹੋਵੇ, ਪਰ ਜ਼ਿਕਰੇ ਮੁਸਤਫਾ ਹਰ ਜਗ੍ਹਾ ਤੇ ਵਸੇ। ਕਹੋ ਨਾ ਸੁਭਾਨ ਅੱਲਾਹ। ਇੱਕ ਹੁੰਦੀ ਹੈ ਠੰਡ ਲੱਗਣੀ, ਇੱਕ ਹੁੰਦੀ ਹੈ ਠੰਡ ਪੈਣੀ। ਜੇ ਤਨਵੀਰ ਜਵੇਦ ਔਰ ਐਪੋ, ਜੇ ਠੰਡ ਲੱਗਦੀ ਹੈ ਤੇ ਫਿਰ ਤੁਸੀਂ ਬੋਲੋ ਨਾ, ਤੇ ਜੇ ਹਜ਼ੂਰ ਦਾ ਜ਼ਿਕਰ ਸੁਣ ਕੇ ਠੰਡ ਪੈਂਦੀ ਹੈ ਫਿਰ ਬੋਲਣਾ ਪੈਣਾ। ਇਹ ਲੋ ਮੈਂ ਸ਼ੁਰੂ ਹੋ ਗਿਆ। ਮੈਂ ਅਫਜ਼ਾ ਸਾਹਿਬ ਨੂੰ ਕਿਹਾ ਵੀ ਕਿ ਤੁਸੀਂ ਸਾਈਡ ਤੇ ਹੋ ਜਾਵੋ, ਮੀਂਹ ਜ਼ਿਆਦਾ ਹੋ ਜਾਣਾ ਤੇ ਆਪਾਂ ਫਿਰ ਇੱਥੇ ਰਾਤ ਰਹਿਣਾ ਪੈਣਾ। ਕਹਿੰਦੇ ਜੀ ਠੀਕ। ਇਹ ਪਹਿਲਾ ਮੌਲਵੀ ਜਿਹਨੇ ਉਸੇ ਵੇਲੇ ਗੱਲ ਮੰਨ ਲਈ ਹੈ, ਨਹੀਂ ਤੇ ਮੌਲਵੀ ਬਣਾਉਣੇ ਬੜੇ ਔਖੇ। ਇਹ ਕਾਥਾ ਮੌਲਵੀ ਬਣਾਇਆ। ਅੱਲਾ ਪਾਕ ਦੀ ਉਮਰ ਚ ਬਰਕਤ ਪਾਏ ਔਰ ਅੱਲਾ ਪਾਕ ਇਹਨੂੰ ਰਹਿੰਦੀ ਦੁਨੀਆ ਤੱਕ ਸਿਹਤ ਵਾਲੀ ਮਾਨ ਵਾਲੀ ਲੰਬੀ ਉਮਰ ਅਤਾ ਫਰਮਾਏ। ਆ ਬਿਲਕੁਲ ਇਹ ਚੋ ਦਾ ਪੇਚ ਕੋਈ ਨਹੀਂ, ਬਹੁਤ ਜਾਣੇ ਇਹ ਅੱਜ ਮੇਰੀ ਲਿਖ ਲਵੋ, ਇਹਨੂੰ ਦੋ ਚਾਰ ਸਾਲ ਹੋਰ ਮੌਲਵੀ ਪੂਰਾ ਕਰਨ ਦੋ, ਫਿਰ ਤੁਹਾਡੇ ਕੋਲ ਵੀ ਨਹੀਂ ਸਾਂਭੇ ਜਾਣਾ, ਸਾਡੇ ਕੋਲ ਵੀ ਨਹੀਂ ਸਾਂਭੇ ਜਾਣਾ। ਅੱਲਾ ਅੱਲਾ ਦੀ ਉਮਰ ਚ ਬਰਕਤ ਪਾਏ। ਜਿਹੜੇ ਵੇਲੇ ਅਰਜ਼ ਕਰਨਾ ਚਾਹ ਰਿਹਾ ਮੁਸਲਮਾਨ ਨੂੰ ਇਮਾਮ ਲੰਬੀ ਆਊ ਹਸਨੈਨ ਦੇ ਨਾਂ ਨਾ ਜਾਣ ਨੂੰ ਮਾਨਣੇ ਵਾਲੋ, ਮੇਰੇ ਬਦਨੀ ਕਰੀਮ ਆਕਾ ਦਾ ਕਲਮਾ ਪੜਨ ਵਾਲਿਓ, ਉਭਰੇ ਸਾਧ ਨਬੀ ਨਾਲ ਮੁਹੱਬਤ ਦਾ ਇਜ਼ਹਾਰ ਲੈ ਕੇ ਬੈਠਣ ਵਾਲਿਓ, ਅਹਿਮਦ ਮੁਜਤਬਾ ਮੁਹੰਮਦ ਮੁਸਤਫਾ ਨੂੰ ਮਾਨਣੇ ਵਾਲੋ, ਨਬੀਆਂ ਦੇ ਸਰਦਾਰ ਦਾ ਕਲਮਾ ਪੜਨ ਵਾਲਿਆ, ਮੇਰੀਆਂ ਭੈਣਾਂ ਵੀ ਧਿਆਨ ਨਾਲ ਸੁਣ ਲਓ, ਮੇਰੇ ਵੀਰ ਵੀ ਧਿਆਨ ਨਾਲ ਸੁਣ ਲਓ, ਅਜ਼ੀਜ਼ਾਂ ਦੇ ਮਨ ਅਹਿਮਦ ਮੁਜਤਬਾ ਮੁਹੰਮਦ ਮੁਸਤਫਾ ਨੂੰ ਮਾਨਣੇ ਵਾਲਿਓ, ਨਬੀਆਂ ਦੇ ਸਰਦਾਰ ਦਾ ਕਲਮਾ ਪੜਨ ਵਾਲਿਓ, ਅਰਜ਼ ਕਰਨਾ ਚਾਹ ਰਿਹਾ ਮੁਸਲਮਾਨ ਭਾਈਓ, ਮੈਂ ਤੇਰਾ ਪਿੰਡਾਂ ਦੇ ਸ਼ਹਿਰਾਂ ਦੀ ਜ਼ਿੰਦਗੀ ਦੇ ਬਾਰੇ ਗੱਲ ਕਰਾਂ, ਦੁਨੀਆਂ ਦੇ ਉੱਤੇ ਜ਼ਰਾ ਬਾਤ ਸਮਝਾਉਣਾ ਚਾਹੁੰਦਾ ਮੈਂ। ਪਿੰਡਾਂ ਦੀਆਂ ਜ਼ਿੰਦਗੀਆਂ ਬੜੀਆਂ ਅਫਸਰ ਹੁੰਦੀਆਂ ਨੇ, ਇੱਥੇ ਬੋਲੀ ਇੱਕੋ ਜਿਹੀ ਹੁੰਦੀ ਹੈ, ਗੱਡੀਆਂ ਬੋਲੀਆਂ ਵੀ ਹੁੰਦੀਆਂ ਇੱਕੋ ਜਿਹੀ, ਤੇ ਪਿੰਡਾਂ ਦੀ ਜ਼ਿੰਦਗੀ ਅੱਲਾਹ ਦੇ ਹਬੀਬ ਨੇ ਕਿਉਂ ਗੁਜ਼ਾਰੀ ਹੈ। ਮੇਰੇ ਨਬੀ ਮੱਕੇ ਸ਼ਹਿਰ 'ਚ ਪੈਦਾ ਹੋਏ, ਪਰ ਮੇਰੇ ਨਬੀ ਨੂੰ ਕਬੀਲਾ ਬਣਾ ਸਾਥ ਦੇ ਅੰਦਰ ਮੈਂ ਵੇਖ ਕੇ ਆਇਆ। ਜਦੋਂ ਇਸ ਦਫ਼ਾ ਮੈਂ ਹੱਜ ਤੇ ਗਿਆ ਹੋਇਆ ਸਾਂ ਤੇ ਕਬੀਲਾ ਬਣਾ ਸਾਥ ਮੈਂ ਵੇਖ ਕੇ ਆਇਆ ਜਿੱਥੇ ਮੇਰੇ ਮੁਹੰਮਦ ਨੇ ਬੱਕਰੀਆਂ ਚਾਰੀਆਂ, ਉਹ ਜਗ੍ਹਾ ਮੈਂ ਵੇਖ ਕੇ ਆਇਆ। ਇੱਥੇ ਮੈਂ ਇੱਕ ਨੁਕਤਾ ਹੋਰ ਬਿਆਨ ਕਰਾਂ, ਅੱਜ ਮੱਝਾਂ ਬੱਕਰੀਆਂ ਚਾਰਨ ਵਾਲਾ ਜਾ ਰਿਹਾ ਹੋਵੇ ਤੇ ਕਦੀ ਵੀ ਉਹਨੂੰ ਭੈੜੀ ਨਜ਼ਰ ਨਾਲ ਨਹੀਂ ਵੇਖਣਾ, ਬਲਕਿ ਉੱਤਰ ਕੇ ਉਹਦੇ ਨਾਲ ਸਲਾਮ ਲਿਆ ਕਰੋ ਗੱਡੀ ਤੋਂ। ਤੇ ਉਹ ਜਿਹੜਾ ਬੱਕਰੀਆਂ ਭੇਡਾਂ ਚਾਰਨ ਵਾਲਾ ਬੰਦਾ ਹੈ ਨਾ, ਮੱਝਾਂ ਲੈ ਕੇ ਜਾ ਰਿਹਾ, ਉਹ ਪੁੱਛੇ ਵੀ ਮੇਰੇ ਨਾਲ ਪਿਆਰ ਨਾਲ ਇੰਨਾ ਸਲਾਮ ਲਿਆ ਖੈਰ, ਉਹਨੂੰ ਇੱਕੋ ਇੱਕ ਗੱਲ ਦੱਸਣੀ ਹੈ, ਮੈਂ ਤੇਰੇ ਨਾਲ ਸਲਾਮ ਤਦ ਲਈ ਹੈ, ਤੂੰ ਬੱਕਰੀਆਂ ਲੈ ਕੇ ਜਾ ਰਿਹਾ ਹੈ, ਮੈਂ ਨਬੀਆਂ ਦੇ ਸਰਦਾਰ ਵੀ ਬੱਕਰੀਆਂ ਚਾਰ ਦੇ ਹਾਏ ਹਾਏ ਵਾਹ ਵਾਹ ਨੇ ਹਲੀਮਾ ਪੱਕੇ ਹੋ ਰਹੇ ਤੁਸੀਂ ਜਿਹਨੇ ਸਾਰਿਆਂ ਬੋਲਣਾ ਹੈ ਵਾਹ ਵਾਹ ਹਲੀਮਾ ਤੇਰੇ ਤੇ ਬਣਾ ਵਾਹ ਵਾਹ ਹਲੀਮਾ। ਜੇ ਤੁਸੀਂ ਨਾਤ ਰਸੂਲ ਦੀ ਪੜ੍ਹਨੀ ਨਾਲ ਤਾਂ ਮੈਂ ਪੜ੍ਹਾਉਣੀ ਹੈ, ਤੇ ਚਲੋ ਮੈਂ ਇੱਕ ਰਾਇਤ ਦੇਣਾ ਹੈ, ਜੇ ਤੁਹਾਡੀ ਜ਼ਬਾਨ ਹਜ਼ੂਰ ਦੀ ਤਾਰੀਫ ਕਰਦਿਆਂ ਥੱਕਦੀ ਹੈ ਨਾ, ਫਿਰ ਨਾ ਪੜ੍ਹੋ। ਹੁਣ ਮੈਂ ਦੇਖਣਾ ਕਿ ਕਿਹਦੀ ਜ਼ਬਾਨ ਮੁਸਤਫਾ ਵਾਸਤੇ ਹੈ। ਯਾਸਰ ਉੱਚੀ ਬੋਲਣਾ, ਜਿਵੇਂ ਤੇਰੇ ਵਾਲ ਵੱਡੇ ਨੇ ਤੇਰੀ ਆਵਾਜ਼ ਸਭ ਤੋਂ ਵੱਡੀ ਹੋਣੀ ਚਾਹੀਦੀ। ਸਾਰਾ ਪੜ੍ਹਨਾ ਹੈ ਵਾਹ ਵਾਹ ਹਲੀਮਾ ਤੇਰੇ ਤੇ ਅੱਜ ਕਰਮ ਕਮਾਇਆ ਜਹਨਾਈ। ਜਦੋਂ ਹਜ਼ੂਰ ਦੀ ਦਾਈ ਦਾ ਜ਼ਿਕਰ ਆਵੇ ਸਭ
ਆਪਣੇ ਬਣਨਾ ਵਾਵਾ ਨੀ ਹਲੀਮਾ ਤੇਰੇ ਤੇ ਪੜੋ ਵਾਵਾ ਨੀ ਹਲੀਮਾ ਅੱਜ ਕਰਮ ਕਮਾਇਆ ਜਹਨਾਈ ਇੱਕ ਯੰਗਤਾ ਤੇਰੇ ਚੋਲੀ ਵਿੱਚ ਅੱਜ ਗੋਹਰ ਪਾਇਆ ਜਹਨਾਈ ਨੀ ਉਸ ਨੂੰ ਤੇ ਇੱਕ ਦਿਨ ਆਲਮ ਦਾ ਸਰਦਾਰ ਬਣਾਇਆ ਜਹਨਾਈ ਅੱਲਾਹ ਨੇ ਆਪਣੇ ਨਬੀ ਨੂੰ ਸਰਦਾਰ ਬਣਾਤਾ ਸਾਰੀ ਕਾਇਨਾਤ ਦਾ ਸਰਦਾਰ ਬਣਾਤਾ ਉੱਚਿਆਂ ਦਾ ਉੱਚਾ ਬਣਾਤਾ ਸੁੱਚਿਆਂ ਦਾ ਸੁੱਚਾ ਬਣਾਤਾ ਸੋਹਣਿਆਂ ਤੋਂ ਸੋਹਣਾ ਬਣਾਤਾ ਅੱਲਾਹ ਨੇ ਆਪਣੇ ਅਬੀਆਂ ਨੂੰ ਕਿਹਾ ਸੋਹਣਿਆਂ ਸਾਰੀ ਕਾਇਨਾਤ ਬਣਾਈ ਹੈ ਪਰ ਮੇਰੇ ਨਬੀ ਦੀ ਸ਼ਾਨ ਸਾਰੀ ਦੁਨੀਆਂ ਦੀ ਬੱਲੇ ਬੱਲੇ ਪਰ ਮੇਰੇ ਮੁਹੰਮਦ ਤੋਂ ਥੱਲੇ ਥੱਲੇ ਯਾ ਸਾਹਿਬ ਅਲ ਜਮਾਲ ਵਯਾ ਸੈਯਦ ਅਲ ਬਸ਼ਰ ਮਿਨ ਵਜਹਿ ਕਲ ਮਨੀਰ ਲਕਤ ਨਫਰ ਅਲ ਕਬਰ ਲਾ ਯੁਮਕਿਨੁ ਸਨਾਉ ਕਮਾ ਕਾਨ ਹਕਹੁ ਬਾਦਤ ਖੁਦਾਏ ਬਜ਼ੁਰਗ ਹਸਤੀ ਤੂ ਇਹ ਕਿੱਸਾ ਹੈ ਮੁਤਸਰ ਅੱਲਾਹ ਤੋਂ ਬਾਅਦ ਅਗਰ ਕਾਇਨਾਤ ਚ ਮਕਾਮ ਤੇ ਮੁਸਤਫਾ ਅੱਲਾ ਦਾ ਕੁਰਾਨ ਆਉਂਦਾ ਪਿਆ ਵੇ ਹਰ ਰੋਜ਼ ਇਬਾਦਤ ਕਰਨੀ ਹੈ।